Yeah, go ahead. ਸੋ ਅੰਕਲ ਜੀ ਪਹਿਲਾਂ ਤੁਸੀਂ ਮੈਨੂੰ ਆਪਦਾ ਪੂਰਾ ਨਾਮ ਤੇ ਸਪੈਲਿੰਗ ਵੀ ਦੱਸ ਦਿਓ। ਮੇਰਾ ਨਾਮ ਵੀਰ ਸਿੰਘ ਪੰਨੂ, ਓਕੇ ਤੇ VIR ਓਕੇ SINGH ਓਕੇ ਹਾਂਜੀ PANNU। ਓਕੇ ਓਕੇ ਤੇ ਤੁਹਾਡਾ ਜਨਮ ਕਿੱਥੇ ਹੋਇਆ ਸੀ? ਕਿ ਮੇਰਾ ਜਨਮ ਪਾਕਿਸਤਾਨ ਵਿੱਚ ਹੋਇਆ ਸੀ। ਓਕੇ ਓਕੇ ਤੇ ਪਿੰਡ ਦਾ ਨਾਮ ਪਤਾ ਵਾ? ਪਰ ਮੈਨੂੰ ਬਹੁਤ ਹੀ ਸੰਭਾਲ ਨਹੀਂ ਇੰਡੀਆ ਦੇ ਪਿੰਡ ਦਾ ਪਤਾ ਨਹੀਂ। ਓਕੇ ਫਿਰ ਉਹ ਦੱਸ। ਪਾਕਿਸਤਾਨ ਬਾਰੇ ਬਹੁਤਾ ਮੈਨੂੰ ਪਤਾ ਨਹੀਂ ਓਕੇ ਕਿਉਂਕਿ ਮੈਂ ਉਦੋਂ ਛੋਟਾ ਸੀ ਜਦੋਂ ਪਾਕਿਸਤਾਨ ਦੀ ਵੰਡ ਹੋਈ ਹੈ ਨਾ ਹਾਂਜੀ 1947 ਚ, ਹਾਂਜੀ ਤੇ ਮੈਂ ਸਾਡੇ ਜਿਹੜੇ ਪੇਰੈਂਟਸ ਮੇਰੇ ਇੱਧਰ ਆ ਗਏ। ਓਕੇ ਫਿਰ ਤੁਸੀਂ ਮੈਨੂੰ ਸਿਰਫ ਨਾਂ ਦਾ ਪਤਾ ਵੀ ਸਾਡੇ ਪਾਕਿਸਤਾਨ ਪਿੰਡ ਦਾ ਨਾਂ ਪਨਵਾ ਦਾ ਕੋਟ, ਓਕੇ ਤੇ ਫਿਰ ਤੁਸੀਂ ਪਾਕਿਸਤਾਨ ਤੋਂ ਬਾਅਦ ਇੰਡੀਆ? ਸਿਆਲਕੋਟ ਜ਼ਿਲ੍ਹਾ ਓਕੇ ਤੇ ਨਾਰੋਵਾਲ ਤਹਿਸੀਲ। ਓਕੇ ਓਕੇ ਤੇ ਫਿਰ ਤੁਹਾਡਾ ਜਨਮ ਕਿਹੜੀ ਤਰੀਕ ਨੂੰ ਹੋਇਆ ਸੀ? ਮੇਰੀ ਜਨਮ ਤਰੀਕ ਅਪ੍ਰੈਲ 1 ਓਕੇ 1945। ਓਕੇ ਤੇ ਤੁਹਾਡੇ ਮੰਮੀ ਤੇ ਡੈਡੀ ਦੇ ਨਾਮ ਵੀ ਦੱਸ ਦਿਓ ਹੁਣ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਪਾਲਾ ਸਿੰਘ ਓਕੇ ਅਤੇ ਮਾਤਾ ਜੀ ਦਾ ਨਾਮ ਸਰਦਾਰ ਨਿਪ੍ਰੀਤਮ ਕੌਰ। ਓਕੇ ਤੇ ਫਿਰ ਪਾਕਿਸਤਾਨ ਤੋਂ ਬਾਅਦ ਤੁਸੀਂ ਇੰਡੀਆ ਦੇ ਵਿੱਚ ਕਿੰਨੇ ਕੁ ਸਾਲ ਰਹੇ ਸੀ? ਪਾਕਿਸਤਾਨ ਤੋਂ ਬਾਅਦ ਫਿਰ ਵੰਡ ਤੋਂ ਬਾਅਦ ਇੰਡੀਆ 'ਚ ਹੀ ਰਹੇ। ਹਾਂਜੀ ਤੇ ਫਿਰ ਤੁਸੀਂ ਕਿਹੜੇ ਸਾਲ ਕੈਨੇਡਾ ਨੂੰ ਆਏ ਸੀ? ਕੈਨੇਡਾ 'ਚ ਮੈਂ ਆਇਆ ਸੀ। ਕੈਨੇਡਾ ਆਉਣ ਤੋਂ ਪਹਿਲਾਂ ਮੈਂ ਮਲੇਸ਼ੀਆ ਆਇਆ ਸੀ। ਓਕੇ ਤੇ ਫਿਰ ਮਲੇਸ਼ੀਆ ਦੇ ਵਿੱਚ ਕਿੰਨੇ ਕੁ ਸਾਲ ਰਹੇ ਸੀ? ਮਲੇਸ਼ੀਆ 82 ਤੋਂ ਲੈ ਕੇ 87 ਤੱਕ। ਓਕੇ ਓਕੇ ਤੇ ਫਿਰ ਮਲੇਸ਼ੀਆ ਤੋਂ ਬਾਅਦ ਤੁਸੀਂ ਕੈਨੇਡਾ ਨੂੰ ਆਏ ਸੀ? ਹਾਂਜੀ, ਮੈਂ ਮਲੇਸ਼ੀਆ ਤੋਂ ਕੈਨੇਡਾ ਆਇਆ ਸੀ ਓਕੇ 70 ਮਈ 79 ਚ। ਮਈ 79 ਕਿੰਨੇ ਕੈਨੇਡਾ ਨੂੰ ਆਏ ਸੀ? ਜੀ। ਓਕੇ ਤੇ ਫਿਰ ਤੁਸੀਂ ਮਲੇਸ਼ੀਆ ਦੇ ਵਿੱਚ 5 ਸਾਲ ਰਹੇ ਸੀ? 7 ਸਾਲ ਰਿਹਾ ਸੀ। 7 ਸਾਲ ਰਹੇ ਸੀ। ਓਕੇ ਤੇ ਫਿਰ ਤੁਹਾਡੇ ਫੈਮਿਲੀ 79 ਮੇਰੇ ਖਿਆਲ 79 79 ਓਕੇ ਤੇ ਫਿਰ ਤੁਹਾਡੇ ਫੈਮਿਲੀ ਦੇ ਵਿੱਚ ਕੌਣ ਕੈਨੇਡਾ ਨੂੰ ਪਹਿਲਾਂ? ਸੌਰੀ 89 89 ਓਕੇ ਓਕੇ ਸੋ ਫਿਰ ਤੁਹਾਡੇ ਫੈਮਿਲੀ ਦੇ ਵਿੱਚ ਕੌਣ ਕੈਨੇਡਾ ਨੂੰ ਪਹਿਲਾਂ ਆਏ ਸੀ? ਕੈਨੇਡਾ ਨੂੰ ਅਸੀਂ ਮੈਂ ਤੇ ਮੇਰਾ ਲੜਕਾ ਓਕੇ ਆਇਆ ਸੀ ਓਕੇ ਮਲੇਸ਼ੀਆ ਤੋਂ। ਤੇ ਇੱਕ ਮੇਰੇ ਨਾਲ ਹੋਰ ਸਾਥੀ ਸੀਗਾ। ਅਸੀਂ ਇੱਕ ਜਥੇ ਦੇ ਤੌਰ ਤੇ ਸਾਨੂੰ ਵੈਨਕੂਵਰ ਨੇ ਬੁਲਾਇਆ ਸੀ ਹਾਂਜੀ ਸਕੀਨਾ ਸਟਰੀਟ ਅਕਾਲੀ ਸਿੰਘ ਗੁਰਦੁਆਰਾ। ਓਕੇ ਜਥੇਦਾਰ ਵਾਸਤੇ? ਹਾਂਜੀ Oh, I see. ਓਕੇ ਕੀਰਤਨ ਵਾਸਤੇ। ਕੀਰਤਨ ਵਾਸਤੇ, ਓਕੇ ਓਕੇ ਤੇ ਫਿਰ ਕਿਸੇ ਨੇ ਤੁਹਾਨੂੰ ਮੰਗਵਾਇਆ ਸੀ ਜਿਵੇਂ ਵੀਜ਼ਾ ਸੀ? ਹਾਂ, ਸਾਨੂੰ ਅਕਾਲੀ ਸਿੰਘ ਸੁਸਾਇਟੀ ਨੇ ਮੰਗਵਾਇਆ ਸੀ। ਓਕੇ ਓਕੇ ਤੇ ਫਿਰ ਇਸ ਖਾਤਰ ਦੇ ਤੁਸੀਂ ਕੈਨੇਡਾ ਦੇ ਆਨ? ਹਾਂਜੀ, ਉਸ ਤੋਂ ਬਾਅਦ 6 ਮਹੀਨੇ ਅਸੀਂ ਉੱਥੇ ਰਹੇ ਸੀ ਓਕੇ ਵੈਨਕੂਵਰ ਦੇ ਵਿੱਚ? ਵੈਨਕੂਵਰ ਓਕੇ ਅਕਾਲੀ ਸਿੰਘ ਸੁਸਾਇਟੀ। ਓਕੇ ਤੇ ਫਿਰ ਤੁਸੀਂ ਕਿੱਥੇ ਗਏ ਸੀ? ਫਿਰ ਇਹ ਗੁਰਦੁਆਰਾ ਨਵਾਂ ਬਣਿਆ ਸੀ ਮਿਸ਼ਨ ਵਾਲਾ। ਓਕੇ ਕਿਹੜੇ ਸਾਲ ਵਿੱਚ ਬਣਿਆ ਸੀ? ਇਹ ਬਣਿਆ ਸੀਗਾ ਮੇਰੇ ਖਿਆਲ ਚ ਮੈਂ ਇੱਥੇ ਆਇਆ ਸੀ 90 ਚ। ਓਕੇ ਓਕੇ ਇੱਕ ਸਾਲ ਪਹਿਲਾਂ ਬਣਿਆ ਸੀ, ਮੇਰੇ ਤੋਂ ਪਹਿਲਾਂ ਇੱਕ ਨਵੰਬਰ 89 ਚ ਮੈਂ ਖੁੱਲਿਆ ਸੀ। ਹਾਂਜੀ ਓਕੇ ਸੋ ਫਿਰ ਤੁਸੀਂ ਇੱਥੇ ਆਏ ਸੀ ਜਾਂ ਮਿਸ਼ਨ? ਇਹਨਾਂ ਨੇ ਅਪਰੋਚ ਕੀਤੀ ਸੀ ਅਕਾਲੀ ਸਿੰਘ ਗੁਰਦੁਆਰਾ ਨੂੰ। ਓਕੇ ਇਹਨਾਂ ਨੂੰ ਲੋੜ ਸੀ ਤੇ ਓਕੇ ਜ਼ਰੂਰ ਸੀ ਹੈ ਨਾ। ਹਾਂਜੀ। ਤੇ ਇਹਨਾਂ ਨੇ ਸਾਨੂੰ ਮਿਲਾਇਆ ਸੀ। ਓਕੇ ਓਕੇ ਸੋ ਫਿਰ ਤੁਸੀਂ ਕੈਨੇਡਾ ਆਉਣ ਤੋਂ ਫਿਰ ਤੁਸੀਂ ਪਲੇਨ ਦੇ ਉੱਪਰ ਆਏ ਸੀ ਹੈ ਨਾ? ਪਲੇਨ ਤੇ ਆਇਆ ਸੀ। ਤੇ ਫਿਰ ਉਹ ਵੈਨਕੂਵਰ ਦੇ ਵਿੱਚ ਰੁਕੇ ਹਾਂਜੀ, ਸੀ ਵੈਨਕੂਵਰ ਤੇ ਫਿਰ ਉੱਥੇ 6 ਮਹੀਨੇ ਰਹਿ ਕੇ ਤੁਸੀਂ ਇੱਥੇ ਆਏ ਸੀ। ਜਾਂ ਸੋ ਫਿਰ ਕੀ ਹੋਇਆ ਸੀ?
ਫਿਰ ਇੱਥੇ ਜਿਵੇਂ ਫਿਰ ਇਹਨਾਂ ਨੇ ਸਾਨੂੰ ਪੀਆਰ ਵਾਸਤੇ ਅਪਲਾਈ ਕੀਤਾ ਸੀ, ਹਾਂਜੀ ਮਿਸ਼ਨ ਗੁਰਸਿੱਖ ਸੁਸਾਇਟੀ। ਓਕੇ ਓਕੇ। ਤੇ ਫਿਰ ਤੁਸੀਂ ਇੱਥੇ ਜਿਵੇਂ ਕਿੱਥੇ ਰਹਿੰਦੇ ਸੀ ਮਿਸ਼ਨ ਦੇ ਵਿੱਚ? ਇੱਥੇ ਗੁਰਦੁਆਰੇ ਵਿੱਚ ਗੁਰਦੁਆਰੇ ਦੇ ਵਿੱਚ ਰਹਿੰਦੇ ਸੀ। ਓਕੇ। ਤੇ ਫਿਰ ਤੁਹਾਡਾ ਵਿਆਹ ਫਿਰ ਇੰਡੀਆ ਦੇ ਵਿੱਚ ਹੋਇਆ ਸੀ ਜਾਂ? ਇੰਡੀਆ ਤੇ ਵਿਆਹ ਤੇ ਇੰਡੀਆ ਚ ਹੋਇਆ ਸੀ। ਓਕੇ ਮੈਂ ਵਿਆਹ ਤੋਂ ਬਾਅਦ ਹੀ ਬਾਹਰ ਆਇਆ ਸੀ। ਓਕੇ। ਤੇ ਫਿਰ ਆਂਟੀ ਜੀ ਇੰਡੀਆ ਦੇ ਵਿੱਚ ਉਹ ਰਹੀ ਸੀ? ਇੰਡੀਆ ਵਿੱਚ ਸੀ, ਤੇ ਫਿਰ ਹੁਣ ਉਹ ਕੈਨੇਡਾ ਦੇ ਵਿੱਚ ਆ? ਉਹ ਕੈਨੇਡਾ ਵਿੱਚ। ਉਹ ਫਿਰ ਉਹ ਕਿਵੇਂ ਆਈ ਸੀ? ਉਹ ਜਦੋਂ ਮੇਰਾ ਕੇਸ ਹੋਇਆ ਸੀ ਨਾ ਤੇ ਪੀਆਰ ਦਾ, ਹਾਂਜੀ ਨਾਲ ਉਹਨਾਂ ਨੂੰ ਵੀਜ਼ਾ ਮਿਲਿਆ, ਓਕੇ ਉੱਚੀ ਫੈਮਿਲੀ ਦਾ। ਤੁਹਾਡੇ ਵਾਈਫ ਦਾ ਨਾਮ ਕਹੋ ਜੀ? ਹਾਂਜੀ, ਤੁਹਾਡੇ ਵਾਈਫ ਦਾ ਨਾਮ? ਹਰਵਿੰਦਰ ਕੌਰ। ਹਰਪਿੰਦਰ। ਓਕੇ। ਤੇ ਫਿਰ ਤੁਹਾਡੇ ਬੱਚੇ ਵੀ ਇੰਡੀਆ ਦੇ ਵਿੱਚ ਜਨਮ ਹੋਏ ਸੀ? ਹਾਂਜੀ, ਉਹਨਾਂ ਦੇ ਇੰਡੀਆ ਚ ਹੋਇਆ ਸਰ। ਓਕੇ। ਤੁਹਾਡੇ ਕੋਲ ਕਿੰਨੇ ਕੁ ਬੱਚੇ ਨੇ? ਮੇਰੇ 3 ਲੜਕੇ 10 ਤੇ ਵਾਰ। 2 ਲੜਕੀਆਂ। ਤੇ ਤੁਹਾਡੇ ਬੱਚੇ ਦੇ ਸਾਰੇ ਨਾਮ ਦੱਸ ਦਿਓ, ਹਮ। ਜਿਵੇਂ oldest to youngest। ਠੀਕ ਹੈ। ਸਭ ਤੋਂ ਵੱਡੀ ਲੜਕੀ ਉਹਦਾ ਨਾਮ ਹੈਗਾ ਜਗਰੂਪ ਕੌਰ। ਓਕੇ ਉਸ ਤੋਂ ਛੋਟਾ ਲੜਕਾ ਸਰੂਪ ਸਿੰਘ। ਉਸ ਤੋਂ ਬਾਅਦ ਲੜਕੀ ਹੈ ਜਸਵਿੰਦਰ ਕੌਰ। ਉਹ ਤੋਂ ਛੋਟਾ ਅਨੂਪ ਸਿੰਘ ਤੇ ਸਭ ਤੋਂ ਛੋਟਾ ਮਨਜਿੰਦਰ ਸਿੰਘ। ਤੇ ਫਿਰ ਤੁਹਾਡੇ ਬੱਚੇ ਦਾ ਜਨਮ ਸਾਰੇ ਇੰਡੀਆ ਦੇ ਵਿੱਚ ਹੋਇਆ ਇੰਡੀਆ ਸੀ? ਦੇ ਵਿੱਚ। ਓਕੇ। ਤੇ ਫਿਰ ਤੁਹਾਡੇ ਆਂਟੀ ਜੀ ਦੇ ਨਾਲ ਕੈਨੇਡਾ ਨੂੰ ਆਏ ਸੀ ਤੁਹਾਡੇ ਬੱਚੇ? ਐਕਚੁਅਲੀ ਇੱਕ ਬੱਚਾ ਵੱਡਾ ਮੇਰੇ ਨਾਲ ਆਇਆ ਸੀ, ਓਕੇ ਸਰੂਪ ਸਿੰਘ, ਓਕੇ ਤੇ ਆਂਟੀ ਦੇ ਨਾਲ ਕੋਈ ਬੱਚਾ ਨਹੀਂ ਆਇਆ ਸੀ, ਓਕੇ ਉਹ ਇਕੱਲੇ ਆਏ ਸੀ। ਓਕੇ। ਹਾਂਜੀ। ਫਿਰ ਤੁਹਾਨੂੰ ਯਾਦ ਹੈ ਕਿਹੜੇ ਸਾਲ ਵਿੱਚ ਆਏ ਸੀ ਸਾਰੇ ਨਿਆਣੇ ਦੇ? ਹੁਣ ਮੈਨੂੰ ਐਕਚੁਅਲੀ ਯਾਦ ਨਹੀਂ ਹੁੰਦਾ ਕਿ ਓਕੇ ਓਕੇ। ਤੇ ਫਿਰ ਸਰੂਪ ਸਿੰਘ ਨੇ ਇੱਥੇ ਆ ਕੇ ਕੀ ਕਰਦਾ ਸੀ? ਉਹ ਕੰਮ ਜਾਂ ਪੜ੍ਹਾਈ ਕੀਤਾ ਸੀ? ਕੁਝ ਸਮਾਂ ਤੇ ਇੱਥੇ ਮੇਰੇ ਨਾਲ ਕਰਦਾ ਸੀ ਓਕੇ ਕੀਰਤਨ ਦੇ ਜਥੇ ਚ। ਫਿਰ ਜਦੋਂ ਉਹਨੂੰ ਪੀਆਰ ਸਾਨੂੰ ਮਿਲ ਗਈ ਤੋਂ ਹਾਂਜੀ ਫਿਰ ਉਹ ਕੰਮ ਕਰਦਾ ਰਿਹਾ। ਪਹਿਲੇ ਮਿਲ ਵਿੱਚ ਕਰਦਾ ਰਿਹਾ, ਓਕੇ ਮਿਲਦੇ। ਉਸ ਤੋਂ ਬਾਅਦ ਹੁਣ ਜਿਹੜਾ ਕੰਮ ਕਰਦਾ ਟਰੱਕ ਚ, ਉਹਦਾ ਟਰੱਕ। ਓਕੇ। ਤੇ ਫਿਰ ਹੁਣ ਤੁਹਾਡੇ ਬੱਚੇ ਸਾਰੇ ਮਿਸ਼ਨ ਦੇ ਵਿੱਚ ਰਹਿੰਦੇ ਨੇ? 2 ਮਿਸ਼ਨ ਚ ਰਹਿੰਦੇ ਆ, ਓਕੇ। ਕਿਹੜੇ? ਸਰੂਪ ਸਿੰਘ ਤੇ ਮਨਜਿੰਦਰ ਸਿੰਘ। ਓਕੇ ਇੱਕ ਲੜਕੀ ਐਵਰਸਫੋਰਡ ਰਹਿੰਦੀ ਹੈ, ਓਕੇ। ਕਿਹੜੀ ਲੜਕੀ? ਜਸਵਿੰਦਰ ਕੌਰ। ਓਕੇ ਇੱਕ ਲੜਕਾ ਸਟਿਲ ਇੰਡੀਆ ਰਹਿੰਦਾ, ਅਨੂਪ ਸਿੰਘ। ਓਕੇ ਓਕੇ। ਤੇ ਜਗਰੂਪ ਕੌਰ ਜਗਰੂਪ ਕੌਰ। ਉਹ ਮਿਸ਼ਨ ਦੇ ਵਿੱਚ ਰਹਿੰਦੀ ਹੈ? ਨਹੀਂ, ਉਹ ਇੰਡੀਆ, ਉਹ ਵੀ ਹੈ। ਓਕੇ। ਤੇ ਫਿਰ ਉਹ ਇੱਥੇ ਆਈ ਸੀ ਓਕੇ ਕੁਝ ਚਿਰ ਰਹਿ ਕੇ ਫਿਰ ਚਲੀ ਗਈ। ਓਕੇ। ਫਿਰ ਕਾਹਤੇ ਵਾਪਸ ਚਲ ਗਈ ਸੀ ਇੰਡੀਆ? ਬਹੁਤ ਉਹਦਾ ਦਿਲ ਨਹੀਂ ਲੱਗਾ ਸੀ। ਸੱਚੀ? Yeah. ਓਕੇ ਓਕੇ। ਪਰ ਫਿਰ ਦੂਸਰੇ 4 ਬੱਚੇ ਨੂੰ ਇੱਥੇ ਦਿਲ ਲੱਗ ਗਿਆ ਸੀ? ਜੀ ਜੀ ਹਾਂਜੀ। ਉਹਨੂੰ ਫਿਰ ਕਾਹਤੇ ਲੱਗ ਗਿਆ ਸੀ ਇੱਥੇ ਦਿਲ? ਉਹ ਕੰਮ ਕਰਨ ਲੱਗ ਗਿਆ, ਉਹਨੂੰ ਦਿਲ ਲੱਗ ਗਿਆ। ਉਹ ਵੈਸੇ ਆਈ ਸੀਗੀ, ਕੁਝ ਆਈ ਸੀ, ਵਿਜ਼ਟਰ ਵੀਜ਼ੇ ਤੇ ਆਈ ਸੀ। ਓਕੇ ਓਕੇ ਓਕੇ। ਸੋ ਜਦੋਂ ਤੁਸੀਂ ਕੈਨੇਡਾ ਨੂੰ ਪਹਿਲੀ ਵਾਰ ਆਏ ਸੀ, ਤੁਸੀਂ ਕੈਨੇਡਾ ਦੇ ਵਾਸਤੇ ਕੀ ਸੋਚਦੇ ਸੀ? ਜਿਵੇਂ ਤੁਹਾਨੂੰ ਚੰਗਾ ਲੱਗ ਗਿਆ ਸੀ ਜਾਂ ਇੰਡੀਆ ਨੂੰ ਮਿਸ ਕਰਦੇ ਸੀ? ਸ਼ੁਰੂ ਵਿੱਚ ਤਾਂ ਥੋੜਾ ਦਿਲ ਨਹੀਂ ਲੱਗਦਾ, ਹਾਂਜੀ ਕਿਉਂਕਿ ਇਸ ਕੰਟਰੀ ਚ ਆ ਕੇ ਥੋੜਾ ਸਿਸਟਮ ਡਿਫਰੈਂਟ ਹੈ। ਹਾਂਜੀ ਹਾਂਜੀ ਇੰਡੀਆ ਨਾਲੋਂ ਤਾਂ ਬਿਲਕੁਲ ਡਿਫਰੈਂਟ ਹੈ। ਹਾਂਜੀ ਪਰ ਕਿਉਂਕਿ ਮੈਂ ਮਲੇਸ਼ੀਆ ਪਹਿਲਾਂ ਆਇਆ ਸੀ, ਹਾਂਜੀ ਮਲੇਸ਼ੀਆ ਵੀ ਮਤਲਬ ਇੰਡੀਆ ਨਾਲੋਂ ਤਾਂ ਉਹ ਵੀ ਕੰਟਰੀ ਚੰਗੀ, ਉੱਥੋਂ ਦਾ ਸਿਸਟਮ ਵੀ ਠੀਕ ਹੈ। ਹਾਂਜੀ ਇਸ ਕਰਕੇ ਮੈਨੂੰ ਬਹੁਤਾ ਫਰਕ ਨਹੀਂ ਪਿਆ। ਹਾਂਜੀ। ਅੰਕਲ ਜੀ ਮਲੇਸ਼ੀਆ 'ਚ ਤੁਸੀਂ ਕੀਰਤਨ ਦਾ ਕੰਮ ਕਰਦੇ ਸੀ? ਉੱਥੇ ਮੈਂ ਐਜ਼ ਅ ਪ੍ਰੀਸਟ ਸੀਗਾ, ਐਜ਼ ਅ ਪ੍ਰੀਸਟ। ਓਕੇ ਓਕੇ ਠੀਕ ਹੈ। 7 ਸਾਲ ਉੱਥੇ ਮੈਂ ਐਜ਼ ਅ ਪ੍ਰੀਸਟ। ਓਕੇ। ਫਿਰ ਉੱਥੇ ਗੁਰਦੁਆਰੇ ਦੇ ਵਿੱਚ ਹੋਏ? ਗੁਰਦੁਆਰੇ ਸੀ। ਉਹ ਜਿਵੇਂ ਕੁਆਲਾਲੰਪੁਰ ਸੀ ਜਿਵੇਂ? ਨਹੀਂ, ਇਹ ਹੈਗਾ ਸੀਗਾ ਈਸਟ ਮਲੇਸ਼ੀਆ ਵਿੱਚ, ਲਾਗੋਨ। ਓਕੇ। ਉੱਥੇ ਬਹੁਤ ਆਪਣੇ ਲੋਕ? ਕੋਤਾ ਕਿਨਾਬਾਲੂ ਦੇ ਨੇੜੇ। ਓਕੇ
ਫਿਰ ਉੱਥੇ ਸਾਬਾ ਸਟੇਟ। ਓਕੇ ਓਕੇ। ਤੇ ਫਿਰ ਤੁਸੀਂ ਇੰਡੀਆ ਦੇ ਵਿੱਚ ਤੁਹਾਡਾ ਐਜੂਕੇਸ਼ਨ ਇੰਡੀਆ ਵਿੱਚ ਮੈਂ ਟੀਚਰ ਸੀਗਾ, ਓਕੇ ਐਜੂਕੇਸ਼ਨ ਮਹਿਕਮੇ 'ਚ ਓਕੇ ਐਜ਼ ਅ ਗਿਆਨੀ ਟੀਚਰ ਪੰਜਾਬੀ ਲੈਂਗੁਏਜ। ਓਕੇ। ਤੇ ਫਿਰ ਹਾਈ ਸਕੂਲ ਹਾਈ ਸਕੂਲ ਮੇਰੀ ਹਾਈ ਸਕੂਲ ਦੀ 15 ਸਾਲ ਦੀ ਸਰਵਿਸ ਹੈ ਇੰਡੀਆ ਦੀ ਗਵਰਨਮੈਂਟ ਸਰਵਿਸ। ਓਕੇ ਤੁਹਾਡਾ ਐਜੂਕੇਸ਼ਨ ਕੀ ਸੀ ਅੰਕਲ ਜੀ? ਇੰਡੀਆ 'ਚ ਕੀ ਕੀਤਾ ਸੀ ਤੁਸੀਂ? ਮੈਟ੍ਰਿਕ ਕੀਤੀ, ਜੇਬੀਟੀ ਕੀਤੀ, ਗਿਆਨੀ ਕੀਤੀ। ਇਹ ਪਹਿਲਾਂ ਦੱਸੋ ਕੀ ਸੀ ਮੈਟ੍ਰਿਕ ਮੈਟ੍ਰਿਕ? ਹਾਂ। ਉਹ ਕੀ ਹੁੰਦਾ, ਮਤਲਬ 12ਵੀਂ? 10ਵੀਂ ਉਦੋਂ 10ਵੀਂ ਹੁੰਦੀ ਸਾਡੇ। ਹਾਂਜੀ ਹਾਂਜੀ। ਤੇ ਹੋਰ ਉਸ ਤੋਂ ਬਾਅਦ ਜੇਬੀਟੀ। ਜੇਬੀਟੀ ਕੀ ਹੁੰਦਾ? ਜੇਬੀਟੀ ਹੁੰਦੀ ਹੈ ਮਤਲਬ ਕੋਰਸ ਹੁੰਦਾ ਟੀਚਰ ਬਣਨ ਵਾਸਤੇ, ਓਕੇ ਬੇਸਿਕ ਟੀਚਰ। ਆਈ ਸੀ। ਤੇ ਉਸ ਤੋਂ ਬਾਅਦ ਗਿਆਨੀ ਜਿਹੜੀ ਉਹ ਸਪੈਸ਼ਲ ਹੁੰਦਾ, ਹਾਂਜੀ ਵਰਨਾਕੁਲਰ ਟੀਚਰ ਉਹਨੂੰ ਕਹਿੰਦੇ ਆ। ਤੇ ਉਹਦੇ ਕਰਕੇ ਫਿਰ ਗਿਆਨੀ ਕੀਤੀ। ਤੇ ਉਹ ਕਿੰਨੇ ਸਾਲ ਲੱਗਦੇ ਗਿਆਨੀ ਦਾ ਪੜ੍ਹਾਈ ਕਰਨ ਲਈ? ਕਿੰਨੇ ਸਾਲ? ਪੜ੍ਹਾਈ ਨੂੰ ਹੁਣ 10 ਸਾਲ ਤੇ ਉਹ ਲੱਗੇ, 2 ਸਾਲ ਦਾ ਉਹ ਕੋਰਸ ਆ, 7 ਸਾਲ ਦਾ ਮੈਂ 1 ਸਾਲ ਦਾ ਗਿਆਨੀ ਦਾ। ਓਕੇ ਠੀਕ ਆ ਠੀਕ ਆ। ਸੋ ਫਿਰ ਮਲੇਸ਼ੀਆ ਤੋਂ ਬਾਅਦ ਕੈਨੇਡਾ ਆ ਕੇ ਤੁਹਾਡੇ ਪਹਿਲੇ 5 ਸਾਲ ਇੱਥੇ ਕਿਵੇਂ ਲੱਗ ਗਏ ਸੀ? ਇਸੇ ਗੁਰਦੁਆਰੇ 'ਚ ਹੀ ਰਿਹਾ ਮੈਂ। ਸੋ ਤੁਹਾਨੂੰ ਕੁਝ ਔਖਾ ਲੱਗਦਾ ਸੀ ਜਾਂ? ਇੰਨਾ ਔਖਾ ਨਹੀਂ ਲੱਗਦਾ ਸੀਗਾ, ਠੀਕ ਸੀਗਾ। ਇੱਥੋਂ ਦੀ ਜਿਹੜੀ ਸੰਗਤ ਸੀ ਉਹਨਾਂ ਨੇ ਕਾਫੀ ਕੋਆਪਰੇਸ਼ਨ ਦਿੱਤੀ ਸੀ। ਹਾਂਜੀ ਫੈਮਿਲੀ ਵੱਲ ਰਹਿੰਦੇ ਆ, ਜਿਹੜੀ ਸੁਸਾਇਟੀ ਦੇ ਕਮੇਟੀ ਮੈਂਬਰ ਆ ਹਾਂਜੀ ਉਹਨਾਂ ਨਾਲ ਵੀ ਬਹੁਤ ਚੰਗੇ ਸੰਬੰਧ ਸੀ। ਹਾਂਜੀ ਬਹੁਤ ਚੰਗਾ ਉਹਨਾਂ ਨੇ ਸਹਿਯੋਗ ਦਿੱਤਾ ਹਰ ਪੱਖੋਂ, ਹਾਂਜੀ ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਇਹ ਬੱਚੇ ਛੱਡ ਕੇ ਤੇ ਇਕੱਲੇ ਇੱਥੇ ਆਏ ਆ। ਹਾਂਜੀ ਤੇ ਹਰ ਤਰ੍ਹਾਂ ਦੀ ਮਦਦ ਉਹਨਾਂ ਨੇ ਕੀਤੀ, ਸੰਗਤ ਨੇ ਕੀਤੀ ਹੈ, ਕਮੇਟੀ ਨੇ ਕੀਤੀ ਹੈ। ਸੋ ਕੋਈ ਔਖੀ ਨਹੀਂ ਹੋਇਆ। ਓਕੇ। ਫਿਰ ਤੁਸੀਂ ਕੈਨੇਡਾ ਦੇ ਵਿੱਚ ਕਦੇ ਸਫ਼ਰ ਕੀਤਾ ਸੀ? ਕੈਨੇਡਾ ਵਿੱਚ ਬਹੁਤਾ ਸਫ਼ਰ ਨਹੀਂ ਕੀਤਾ ਕਿ ਪਹਿਲਾਂ ਮੈਂ 6 ਮਹੀਨੇ ਵੈਨਕੂਵਰ ਰਿਹਾ ਹਾਂਜੀ ਤੇ ਉਸ ਤੋਂ ਬਾਅਦ ਫਿਰ ਇੱਥੇ ਮਿਸ਼ਨ ਆ ਗਿਆ। ਹਾਂਜੀ ਮਿਸ਼ਨ ਕਿਉਂਕਿ ਸਾਨੂੰ ਫਿਰ ਇੱਥੇ ਰਹਿਣਾ ਪੈਂਦਾ ਸੀ ਓਕੇ। ਡਿਊਟੀ ਕਰਕੇ। ਫਿਰ ਗੁਰਦੁਆਰੇ ਦੇ ਵਿੱਚ ਗੁਰਦੁਆਰੇ ਦੀਆਂ ਡਿਊਟੀਆਂ ਨਿਭਾਉਣ ਦੀ ਖਾਤਰ ਓਕੇ। ਫਿਰ ਅਸੀਂ ਦੋਵੇਂ, ਮੈਂ ਤੇ ਮੇਰਾ ਲੜਕਾ ਦੋਵੇਂ ਰਹਿੰਦੇ ਸੀ। ਹਾਂਜੀ ਹਾਂਜੀ। ਉਹਦੀ ਖਾਤਰ ਫਿਰ ਸਾਨੂੰ ਬਹੁਤਾ ਇੱਥੇ ਰਹਿਣਾ ਪੈਂਦਾ ਸੀ, ਬਹੁਤ ਨਿਕਲ ਗਿਆ। ਫਿਰ ਆਂਟੀ ਜੀ ਜਦੋਂ ਉਹ ਆਂਟੀ ਤੋਂ ਬਾਅਦ ਚ ਆਏ। ਹਾਂਜੀ ਜਦੋਂ ਉਹ ਆਏ ਸੀ ਉਹ ਕਿੱਥੇ ਰਹਿੰਦੀ ਸੀ? ਉਹ ਤਾਂ ਫਿਰ ਅਸੀਂ ਉਹਨਾਂ ਚਿਰ ਘਰ ਬਾਹਰ ਲੈ ਲਿਆ ਸੀ। ਓਕੇ ਇੱਥੇ ਮਿਸ਼ਨ ਦੇ ਵਿੱਚ ਘਰ ਹੋਣਾ ਸੀ, ਬਾਹਰ ਰਹਿੰਦੇ ਫਿਰ। ਓਕੇ। ਤੇ ਤੁਸੀਂ ਹੁਣ ਵੀ ਉੱਥੇ ਰਹਿੰਦੇ? ਹੁਣ ਆਪਣੇ ਘਰ ਰਹਿੰਦੇ। ਓਕੇ ਓਕੇ। ਤੇ ਫਿਰ ਜਿਵੇਂ ਮੇਰੇ ਵੱਡੇ ਲੜਕੇ ਦੀ ਇੱਥੇ ਮੈਰਿਜ ਹੋ ਗਈ। ਉਹ ਇੱਥੇ ਹੀ ਹੋ ਗਈ ਹੈ ਨਾ। ਓਕੇ। ਫਿਰ ਜਦੋਂ ਉਹਦੀ ਮੈਰਿਜ ਹੋ ਗਈ ਹਾਂਜੀ। ਉਦੋਂ ਅਸੀਂ ਮੈਰਿਜ ਤੋਂ ਪਹਿਲਾਂ 1-2 ਮਹੀਨੇ ਘਰ ਲੈ ਲਿਆ ਸੀ ਬਾਹਰ। ਓਕੇ। ਮੈਂ ਇੱਥੇ ਰਹਿੰਦਾ ਸੀ ਫਿਰ ਵੀ। ਹਾਂਜੀ। ਮੇਰਾ ਲੜਕਾ, ਉਹਦੀ ਵਾਈਫ ਉਹ ਘਰੇ ਰਹਿੰਦਾ। ਓਕੇ। ਤੇ ਉਹ ਕਿਹੜਾ ਸਾਲ ਸੀ? ਮੇਰੇ ਖਿਆਲ 'ਚ ਐਕਚੁਅਲੀ ਨਾ ਮੈਂ 2 ਸਾਲ ਪਹਿਲਾਂ ਮੈਨੂੰ ਸਟ੍ਰੋਕ ਹੋਇਆ ਸੀ। ਓਕੇ। 2009-70 ਚ, ਜਿਹਦੇ ਕਰਕੇ ਥੋੜਾ ਜਿਹਾ ਨਾ ਮੈਨੂੰ ਮੇਰੀ ਯਾਦ ਸ਼ਕਤੀ ਵਿੱਚ ਥੋੜਾ ਬੋਲਣ ਵਿੱਚ ਸਪੀਚ ਵੀ ਥੋੜਾ ਹੋਰ ਜਿਹਾ ਲੱਗਦਾ। ਹਾਂਜੀ। ਮੈਂ ਤਾਂ ਕਿਹਾ ਸੀ ਉਹਨੂੰ ਸਤਵੰਦ ਨੂੰ ਵੀ ਮੈਨੂੰ ਸਟ੍ਰੋਕ ਹੋਇਆ, ਮੈਨੂੰ ਬੋਲਣ ਥੋੜਾ ਔਖਾ। ਉਹ ਫਿਰ ਕਹਿੰਦੇ ਨਹੀਂ ਫਿਰ ਤਾਂ ਸਮਾਂ ਹੋਰ ਜ਼ਰੂਰੀ ਹੈ ਤੁਹਾਡੀ ਕਰਨੀ। ਕਾਹਦੀ ਜ਼ਰੂਰੀ ਹੈ? ਇਹ ਇੰਟਰਵਿਊ ਕਰਨ ਦੀ। ਸਤਵੰਦ ਨੂੰ ਕਿਹਾ ਸੀ ਮੈਨੂੰ ਥੋੜਾ ਜਿਹਾ, ਕਿਉਂਕਿ ਮੈਨੂੰ ਸਟ੍ਰੋਕ ਹੋਇਆ ਉਹਦੇ ਕਰਕੇ ਮੈਨੂੰ ਬੋਲਣ ਵਿੱਚ ਤਕਲੀਫ ਹੋ ਰਹੀ ਹੈ। ਅੱਛਾ। ਤੇ ਉਹ ਫਿਰ ਕਹਿੰਦੇ ਫਿਰ ਤਾਂ ਸਮਾਂ ਹੋਰ ਵੀ ਜ਼ਰੂਰੀ ਹੈ। ਸਟ੍ਰੋਕ ਕਦੋਂ ਹੋਇਆ ਸੀ ਅੰਕਲ ਜੀ? ਇਹ ਹੋਇਆ 2 ਸਾਲ ਪਹਿਲਾਂ। 2 ਸਾਲ। ਮੇਰੀ 70 ਨਹੀਂ ਆਵਾਜ਼ ਤਾਂ ਵਧੀਆ ਆਉਂਦਾ, ਸਾਰਾ ਕੁਝ ਸੁਣਦਾ ਸਾਨੂੰ ਹਾਂਜੀ ਸਮਝ ਲੱਗਦੀ ਹੈ, ਮੈਨੂੰ ਮਹਿਸੂਸ ਹੁੰਦਾ ਨਾ। ਤੁਸੀਂ ਜਿਵੇਂ ਆਪ ਜਿਵੇਂ ਪਹਿਲਾਂ ਬੋਲਦੇ ਸੀਗੇ, ਚਲੋ ਪਹਿਲਾਂ ਤਾਂ ਹੁਣ ਮੈਂ ਸਪੀਚ ਵੀ ਕਰਦਾ, ਕੀਰਤਨ ਕਰਦਾ ਸੀ, ਮੇਰਾ ਕੰਮ ਹੀ ਬੋਲਣ ਦਾ ਸੀ, ਤੇ ਉਸ ਕਰਕੇ ਹੁਣ ਥੋੜਾ ਜਿਹਾ ਨਾ ਲੱਗਦਾ। ਇੰਨਾ ਸ਼ੁਕਰ ਆ ਵੀ ਫਿਰ ਵੀ ਮੈਂ, ਕਿਉਂਕਿ ਗੱਲ ਮੇਰੀ ਸਮਝ ਆ ਜਾਂਦੀ ਦੂਜੇ ਨੂੰ, ਹਨਾ, ਸੁਣ ਜਾਂਦੀ ਹੈ। ਫਿਰ ਬਾਕੀ ਮੈਂ ਆਪ ਤੁਰ ਫਿਰ ਲੈਣਾ, ਡਰਾਈਵ ਵੀ ਕਰ ਲੈਣਾ। ਮੇਰੀ ਲਾਈਫ ਜਿਹੜੀ ਹੈ ਨਾ ਡਿਪੈਂਡੈਂਟ ਨਹੀਂ ਹੋਈ। ਆਪਣਾ ਆਪਣਾ ਤੁਰੀ ਨਾ ਸਭ ਕੁਝ ਸਮਝ। ਅਜੇ ਵੀ ਸਮਾਂ ਬੱਚਿਆਂ ਨੂੰ ਕਿਸੇ ਵੇਲੇ ਉਹਨਾਂ ਦੀ ਹੈਲਪ ਕਰੀਦੀ, ਕਿਸੇ ਨੂੰ ਸਕੂਲ ਜਾਣਾ, ਕਿਸੇ ਨੂੰ ਆਉਣਾ, ਕਿਸੇ ਦੀ ਡਾਕਟਰ ਦੇ ਅਪੁਆਇੰਟਮੈਂਟ ਆ, ਉਹਦੇ ਵਿੱਚ ਉਹਨਾਂ ਦੀ ਹੈਲਪ ਕਰੀਦੀ ਹੈ ਸਰ। ਤੇ ਜੇ ਹੁਣ ਇਹ ਚੀਜ਼ਾਂ ਨਾ ਕਰੋ ਤਾਂ ਫਿਰ ਤੁਹਾਡੀ ਇੱਥੇ ਡਿਪੈਂਡੈਂਟ ਲਾਈਫ ਤੇ ਕੋਈ ਲਾਈਫ ਹੀ ਨਹੀਂ ਇੱਥੇ।
ਤੁਸੀਂ ਹੋਰ ਕੰਮ ਵੀ ਕੀਤਾ ਸੀ ਅੰਕਲ ਜੀ ਕਿ ਸਿਰਫ ਕੀਰਤਨ ਦਾ ਕੰਮ ਹੀ ਕੀਤਾ, ਮਤਲਬ ਹੋਰ ਕੋਈ ਕੰਮ ਕੀਤਾ ਗੁਰਦੁਆਰੇ ਦੇ ਬਾਹਰੋਂ ਜਦੋਂ ਤੁਸੀਂ ਰਹੇ ਗੁਰਦੁਆਰੇ ਬਾਹਰ ਨਹੀਂ ਮੈਂ ਕੋਈ ਕੰਮ ਕੀਤਾ। ਅੱਛਾ, ਇੱਥੇ ਕੀਤਾ। ਵਾਓ, ਓਕੇ। ਉੱਥੇ ਜਿਹੜਾ ਇੰਡੀਆ ਕਰ ਆਇਆ 16 ਸਾਲ ਮੈਂ ਐਜੂਕੇਸ਼ਨ ਦੇ ਸਰਵਿਸ ਕੀਤੀ ਸੀ। ਹਾਂਜੀ, ਉਹੀ ਕੀਤੀ ਹੈ। ਅੱਛਾ, ਉੱਥੇ ਖੇਤੀ ਦਾ ਕੰਮ ਵੀ ਨਾਲ ਕਰਦੇ ਰਹੇ ਹਾਂ। ਹਾਂਜੀ, ਹਾਂ, ਤੇ ਹੋਰ ਵੀ ਕਰਦੇ ਨੇ, ਘਰ ਦਾ ਕੰਮ ਵੀ ਕਰਦੇ ਨੇ। ਹਾਂਜੀ, ਇੱਥੇ ਆ ਕੇ ਮੈਂ ਇਹੀ ਡਿਊਟੀ। ਓਕੇ। ਐਨੀ ਅਦਰ ਕੁਐਸਚਨਸ? ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ ਇੱਥੇ ਰਹਿਣਾ, ਇੱਥੇ ਰਹਿਣਾ ਦਾ ਹੀ ਦਿਨ ਰਾਤ। ਤੇ ਮਿਸ਼ਨ ਦੇ ਵਿੱਚ ਤੁਸੀਂ ਇਕੱਲੇ ਗ੍ਰੰਥੀ ਸੀ? ਇਕੱਲੇ ਸੀ, ਗੁਰਦੁਆਰਾ ਵੀ ਇੱਕ ਹੀ ਹੈ। ਓਕੇ, ਓਕੇ। ਇਹਨੂੰ ਮੇਰੇ ਕੋਲ ਹੋ ਗਿਆ ਇਹ ਨਵੰਬਰ 89 ਚ ਮੇਰੇ ਕੋਲ ਖੁੱਲਿਆ। ਤੇ ਉਦੋਂ ਦੇ ਤੁਸੀਂ ਉਦੋਂ ਇਹ ਜਿਹੜੀ ਬਿਲਡਿੰਗ ਨੇ ਇਹਨੂੰ ਅਵਾਰਡ ਵੀ ਮਿਲਿਆ ਸੀ ਸਭ ਤੋਂ, ਜਿਹੜੀ ਫਰੇਜ਼ਰ ਵੈਲੀ ਦੇ ਜਿਹੜਾ ਹੈਗੀ ਹੈ ਨਾ, ਰੀਅਲ ਸਟੇਟ ਬੋਰਡ, ਉਹਨਾਂ ਨੇ ਐਕਸਲੈਂਟ ਅਵਾਰਡ ਮਿਲਿਆ ਹੋਇਆ ਸੀ ਬਿਲਡਿੰਗ। ਓ ਵਾਓ। ਤੇ ਤੁਸੀਂ ਹੁਣ ਕਿੱਥੇ ਰਹਿੰਦੇ ਹੋ? ਹੁਣ ਤਾਂ ਮੈਂ ਘਰੇ ਨਹੀਂ ਹਾਂ। ਘਰ ਕਦੋਂ ਲਿਆ ਤੁਸੀਂ? ਕਦੋਂ ਲਿਆ ਘਰ ਆਪਦਾ? ਘਰ ਅਸੀਂ ਲਿਆ ਜਦ ਮੈਂ ਲੜਕੀ ਦੀ ਸ਼ਾਦੀ ਹੋਈ ਹੈ ਤੇ। ਓਕੇ, ਠੀਕ ਹੈ, ਓਕੇ। ਉਹਦੀ ਡੇਟਾ ਨਹੀਂ ਮੈਨੂੰ ਯਾਦ ਹੈ ਨਾ। Oh, that's okay. ਕਾਰਨ ਵੀ ਜਿਹਦਾ ਕਰਕੇ ਉਹ ਮੇਰੀ ਥੋੜੀ ਜੀ। Oh, that's okay. No problem. No problem. ਤੁਹਾਡੇ ਵਾਈਫ ਨੇ ਕੰਮ ਕੀਤਾ ਜਦੋਂ ਆਏ ਸੀ? ਨਹੀਂ, ਉਹਨਾਂ ਨੇ ਕਿਹਾ ਬੱਚੇ ਫਿਰ ਮੇਰੇ ਛੋਟੇ ਸੀ, ਪੋਤੇ ਪੋਤੀਆਂ। ਯਾ, ਓਕੇ। ਉਹਨਾਂ ਦੀ ਹੈਲਪ ਕਰਦੇ ਸਾਂਭਦੀ। ਰਹੇ। ਓਕੇ। ਘਰੇ ਕੰਮ ਕਰਦੇ ਰਹੇ। ਹਾਂਜੀ। ਪਰ ਉਹ ਕੰਮ ਆਪਣਾ ਗਿਣਤੀ ਜੀ ਨਾ ਹੁੰਦਾ। ਹਾਂਜੀ। ਘਰ ਦਾ ਕੰਮ ਲੇਡੀਜ਼ ਜਿੰਨੇ ਮਰਜ਼ੀ ਕਰਨ, ਹਾਂਜੀ, ਉਸ ਕੰਮ ਨੂੰ ਕੋਈ ਕੰਮ ਨਹੀਂ ਨਾ ਸਮਝਿਆ ਜਾਂਦਾ। ਹਾਂ, ਅਸੀਂ ਆਹੀ ਗੱਲ ਕਰਦੇ ਸੀ ਆਉਂਦੇ ਹੋਏ, ਜਾਂ ਹੁਣੇ ਗੱਲ ਕਰਦੇ ਸੀ ਜੀ। ਕੀਮਤੀ ਚੀਜ਼ ਨਹੀਂ ਲੋਕਾਂ ਸਮਝਦੇ, ਪਰ ਉਹ ਸਭ ਤੋਂ ਕੀਮਤੀ ਚੀਜ਼ ਹੈ। ਵੈਸੇ ਉਹ ਕੰਮ ਸਭ ਤੋਂ ਔਖਾ, ਯਾ, ਖਾਸ ਕਰਕੇ ਇੱਥੇ ਜਿਹੜੇ ਬੱਚੇ ਸੰਭਾਲਣੇ ਆ। ਹਾਂਜੀ, ਖਾਸ ਕਰਕੇ ਕਿਉਂਕਿ ਜਿਹੜੇ ਤੇ ਬੱਚੇ ਇੱਥੇ ਆ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆ, ਵੱਡੇ ਹੋਏ ਜਿਵੇਂ ਪੜੇ, ਇੱਥੋਂ ਬਾਰੇ ਬਹੁਤ ਕੁਝ ਜਾਣਦੇ ਆ, ਉਹ ਤੇ ਕਰ ਲੈਂਦੇ। ਜਿਹੜੇ ਇੰਡੀਆ ਤੋਂ ਪੇਰੈਂਟ ਆਉਂਦੇ ਆ ਨਾ, ਉਹਨਾਂ ਦਾ ਕਿਉਂਕਿ ਇੰਡੀਆ ਨੂੰ ਬੱਚੇ ਸੰਭਾਲਣ ਦਾ ਤਰੀਕਾ ਹੋਰ ਆ, ਇੱਥੇ ਹੋਰ ਆ। ਸਹੀ ਗੱਲ। ਇੱਕ ਮੈਂ ਤੁਹਾਨੂੰ ਦੱਸਦਾ ਕਸ਼ੂਲ ਦੀ ਗੱਲ ਆ ਵੀ ਕੋਈ ਆਪਣਾ ਆਇਆ ਸੀ ਇੰਡੀਆ ਤੋਂ, ਤੇ ਉਹਦੀ ਘਰ ਵਾਲੀ ਇੱਥੇ, ਤੇ ਉਹਨਾਂ ਦੀ ਘਰ ਵਾਲੀ ਤੇ ਕਿਤੇ ਬਾਹਰ ਕੰਮ ਕੁਮ ਜਾਂ ਘਰੇ ਕਰ ਲੈਂਦੀ ਹੋਣੀ ਆ। ਉਹਦਾ ਬਜ਼ੁਰਗ ਸੀ, ਉਹਨੂੰ 3-4 ਬੱਚੇ ਦੇ ਅੰਦਰ ਤੂੰ ਜਾ ਕੇ ਪਾਰਕ ਲੈ ਜਿਹੜੇ ਨਾਲ ਉਹਨੇ ਜਿਸੇ ਦੇ ਬੱਚੇ ਨੂੰ ਤੁਹਾਨੂੰ ਪਤਾ ਆਖੇ ਤਾਂ ਲੱਗਦੇ ਨਹੀਂ, ਕੁੱਟਮਾਰ ਤੁਸੀਂ ਸਕਦੇ ਨਹੀਂ ਇਹਨਾਂ ਨੂੰ। ਇੰਡੀਆ ਦੇ ਕੰਨਾਂ ਦੇ ਵੀ 2 ਲਾਉਂਦੇ ਨੇ। ਤੇ ਉਹ ਫਿਰ ਉਹ ਕਿਸੇ ਨੇ ਦੂਜੇ ਨੇ ਪੁੱਛਿਆ ਉਹਨੂੰ, ਹੋਰ ਮੇਰਾ ਇੱਕ ਸੱਜਣ ਸੀਗਾ, ਉਹ ਵੀ ਉੱਥੇ ਸਰੀ ਰਹਿੰਦੇ ਆ, ਤੇ ਕਹਿੰਦਾ ਮੈਂ ਬਾਹਰ ਗਿਆ ਸੀ ਪਾਰਕ ਤੇ ਉੱਥੇ ਜੀ ਤੇ ਉਹਦਾ ਮੇਰੀ ਗੱਲ ਚੱਲ ਗਈ। ਮੈਂ ਪੁੱਛਿਆ ਸੁਣਾ ਕੀ? ਕਹਿੰਦਾ ਗੱਲ ਕਾਹਦੀ ਦੱਸਣੀ ਆ ਕਿ ਕਾਰਵਾਈ ਤੇ ਮੇਰੀ ਚਲੋ ਕੰਮ ਕਰਦੀ ਉਹ ਤੇ ਰੁੱਝੀ ਆ, ਮੈਂ 3-4 ਜਵਾਕ ਲੈ ਕੇ ਆ ਜਾਣਾ ਇੱਥੇ ਪਾਰਕ 'ਚ। ਇਹ ਮੈਨੂੰ ਇੰਨਾ ਤੰਗ ਕਰਦੇ ਵੀ ਮੈਨੂੰ ਤਾਂ ਲੱਗਦਾ ਵੀ ਉੱਥੇ 4-5 ਮੱਝਾਂ ਸਾਹਮਣੀਆਂ ਸੌਖੀਆਂ। ਸੋ ਅੰਕਲ ਜੀ, ਤੁਸੀਂ ਮਿਸ਼ਨ ਕਾਫੀ ਬਦਲ ਗਿਆ ਦੇਖ ਚੁੱਕੇ ਹੋ ਬਹੁਤ ਜ਼ਿਆਦਾ। ਤੁਸੀਂ ਮੈਨੂੰ ਆਏ ਦੱਸਿਓ ਸਾਨੂੰ ਕਿ ਕਿਵੇਂ ਬਦਲ ਗਿਆ। ਜਦੋਂ ਮੈਂ ਇੱਥੇ ਆਇਆ, ਇੱਥੇ ਆ ਸੁਪਰ ਸਟੋਰ ਵੀ ਕੋਈ ਨਹੀਂ ਹੁੰਦਾ, ਆ ਸਾਹਮਣੇ ਜਿਹੜੇ ਬਿਲਡਿੰਗ ਆ, ਰੈਸਟੋਰੈਂਟ ਵਗੈਰਾ ਜੋ ਕਰੀਏ ਕੋਈ ਨਹੀਂ ਸੀ। ਹਾਂਜੀ, ਸਭ ਖਾਲੀ ਸੀ। ਆ ਜਿੰਨਾ ਇੱਧਰ ਬਣਿਆ ਸਾਰਾ ਉਹ ਵੀ ਨਵਾਂ ਹੀ ਬਣਿਆ ਸਾਰਾ। ਪਰ ਜਿਹੜੇ ਸਾਡੇ ਸਿੱਖਾਂ ਦੀ ਪੋਪੂਲੇਸ਼ਨ ਹੈਗੀ ਹੈ ਜਾਂ ਪੰਜਾਬੀਆਂ ਨੂੰ ਕਹਿ ਦਿਓ, ਉਹ ਕਿਵੇਂ ਲੱਗਦਾ ਤੁਹਾਨੂੰ? ਘਟ ਗਿਆ, ਬਦਲ ਗਿਆ? ਉਹ ਤੁਹਾਨੂੰ ਕਿਵੇਂ ਲੱਗਦਾ ਮਿਸ਼ਨ ਦੇ ਵਿੱਚ ਖਾਸ ਕਰਕੇ? ਮਿਸ਼ਨ ਵਿੱਚ ਪੰਜਾਬੀਆਂ ਦੀ ਗਿਣਤੀ ਵਧੀ ਹੈ, ਅੱਗੇ ਨਾਲੋਂ ਘਟੀ ਨਹੀਂ ਹੈ। ਓਕੇ, ਪਹਿਲਾਂ ਘੱਟ ਸੀ। ਪਹਿਲਾਂ ਘੱਟ ਸੀ। ਤੁਸੀਂ ਕੋਈ ਰੇਸਿਜ਼ਮ ਐਕਸਪੀਰੀਅੰਸ ਕੀਤਾ ਸੀ, ਲਾਈਕ ਜਿਹੜੇ ਦੂਜੇ ਲੋਕ ਰਹਿੰਦੇ ਸੀ ਜਦੋਂ ਤੁਸੀਂ ਆਏ ਇੰਡੀਆ ਤੋਂ? ਬਿਕਾਜ਼ ਤੁਸੀਂ ਪੱਗ ਵੀ ਬੰਨ੍ਹਦੇ ਹੋ, ਦਾੜੀ ਕੇਸ਼ ਰੱਖਦੇ ਹੋ। ਥੋੜਾ ਬਹੁਤਾ ਤਾਂ ਹੈਗਾ ਸੀ, ਪਰ ਇਹਨਾਂ ਜ਼ਿਆਦਾ ਨਹੀਂ। ਮੈਨੂੰ ਥੋੜਾ ਬਹੁਤਾ ਤਾਂ ਸੀ। ਕਿਵੇਂ ਹੁੰਦਾ ਸੀ ਤੁਹਾਨੂੰ? ਕਿਵੇਂ ਖਿਆਲ ਲੱਗਦਾ ਸੀ ਕਿ ਰੇਸਿਜ਼ਮ ਹੈਗਾ ਸੀ? ਕਿ ਫਰਕ ਜਦੋਂ ਤੁਸੀਂ ਜਾਂਦੇ ਹੋ, ਜਦੋਂ ਆਪਾਂ ਬਾਹਰ ਬੈਠਦੇ ਸੀਗੇ ਇੱਥੇ ਨਾ ਆਪਣਾ, ਤੇ ਸੜਕ ਤੋਂ ਲੰਘਦੇ ਵੀ ਕਈ ਜਿਵੇਂ ਨਾ, ਕਈ ਕੋਈ ਗੱਡੀ ਨਾਲ ਲੰਘਦੇ ਤਾਂ ਉੱਥੋਂ ਹੀ ਉੱਚੀ ਉੱਚੀ ਬੋਲਦੇ। ਜੋ ਤੁਸੀਂ ਇੱਥੇ ਬੈਠਦੇ ਹੁੰਦੇ ਸੀ ਗੁਰਦੁਆਰੇ ਸਾਹਿਬ? ਅੱਛਾ, ਇਹ ਤਾਂ ਬਜ਼ੁਰਗ ਬੈਠਦੇ ਆ ਨਾ, ਹੋਰ ਵੀ ਬੈਠਦੇ, ਉਹਨਾਂ ਨੂੰ ਵੇਖ ਕੇ ਦੂਰੋਂ ਕਰਦੇ ਸੀ। ਪਰ ਹੁਣ ਅੱਗੇ ਨੂੰ ਕਾਫੀ ਫਰਕ ਹੈ, ਕਿਉਂਕਿ ਇੱਥੇ ਅਸੀਂ ਸਾਦੇ ਰਹੇ ਹਾਂ ਬਹੁਤ ਸਾਰੀਆਂ ਉਹਨਾਂ ਦੇ ਗੋਰਿਆਂ ਦੀ ਕਮਿਊਨਿਟੀ ਨੂੰ ਟੂਰ ਵਾਸਤੇ ਨਾ, ਸਕੂਲਾਂ ਦੇ ਬੱਚੇ, ਹੋਰ ਸਿਆਣੇ ਟੀਚਰਸ ਵੀ, ਤੇ ਉਹਨਾਂ ਨੂੰ ਇੱਥੇ ਫਿਰ ਨਾਲੇ ਉਹਨਾਂ ਦੇ ਵਾਸਤੇ ਲੰਗਰ ਵੀ, ਉਹਨਾਂ ਨੂੰ ਦੱਸਣਾ ਵੀ ਆਪਣੇ ਸਾਡੇ ਧਰਮ ਬਾਰੇ ਸਾਰਾ ਕੁਛ ਹੈ ਨਾ, ਤੇ ਉਹਦੇ ਨਾਲ ਕਾਫੀ ਫਰਕ ਪੈ ਗਿਆ। ਇਵਨ ਇੱਕ ਪ੍ਰੀਸਟ ਰਹਿੰਦਾ ਸੀ ਆਪਣਾ ਚਰਚ ਦਾ, ਉਹ ਮੇਰਾ ਕਾਫੀ ਫਰੈਂਡ ਬਣ ਗਿਆ ਸੀ। ਉਹਨੇ ਇੱਥੇ ਆਉਣਾ,
Christian priest? ਹਾਂਜੀ A Christian priest? ਹਾਂ Oh, okay, very nice. ਮੈਂ ਉਹਨੂੰ ਆਪਣਾ ਉਹਦੇ ਕੋਲੋਂ ਇੰਗਲਿਸ਼ ਸਿੱਖਣੀ Oh, ਉਹਨੇ ਮੇਰੇ ਕੋਲੋਂ ਪੰਜਾਬੀ ਸਿੱਖਣੀ oh, nice. ਕਾਫੀ ਚਿਰ ਸਾਡਾ ਟਾਈਮ ਨਿਕਲ ਗਿਆ That's so nice. ਸੋ ਫਿਰ ਮਲੇਸ਼ੀਆ ਤੇ ਕੈਨੇਡਾ ਨਾਲੋਂ ਕੋਈ ਫਰਕ ਹੈਗਾ ਜਿਹੜਾ ਤੁਹਾਨੂੰ ਕੁਝ ਯਾਦ ਹੈ? ਮਲੇਸ਼ੀਆ ਤੇ ਕੈਨੇਡਾ ਤੋਂ ਬਹੁਤ ਜ਼ਿਆਦਾ ਫਰਕ ਆ ਸੱਚੀ ਜਿਵੇਂ ਕਿਵੇਂ ਫਰਕ ਹੈ? ਕਿਉਂਕਿ ਇੱਥੇ ਮਲੇਸ਼ੀਆ ਨਾਲੋਂ ਇੱਥੇ ਕਾਫੀ ਜ਼ਿਆਦਾ ਸਹੂਲਤਾਂ ਨੇ ਸਿਸਟਮ ਜਿਹੜਾ ਖਾਸ ਕਰਕੇ ਜਿਹੜਾ ਮੈਡੀਕਲ ਦਾ ਹਾਂਜੀ ਔਰ ਜਿਵੇਂ EI ਪ੍ਰੋਬਲਮ ਜਿਹੜੇ ਜਦੋਂ ਬੰਦੇ ਕੰਮ ਨਹੀਂ ਕਰਦੇ ਉਹਨਾਂ ਨੂੰ ਹੈਲਪ ਹੁੰਦੀ ਹੈ ਨਾ ਇਹ ਚੀਜ਼ਾਂ ਉੱਥੇ ਹੈ ਉੱਥੇ ਇੰਡੀਆ ਵਾਂਗੀ ਆ ਪ੍ਰਾਈਵੇਟ ਹਸਪੀਟਲ ਨੇ ਪ੍ਰਾਈਵੇਟ ਹੀ ਉੱਥੇ ਕੰਮ ਹੁੰਦਾ ਤੇ ਮੈਨੂੰ ਯਾਦ ਹੈ ਮੈਂ ਉੱਥੇ ਜਿਸ ਗੁਰਦੁਆਰੇ ਮੈਂ ਰਹਿੰਦਾ ਸੀ ਉੱਥੇ ਡਾਕਟਰ ਅਸੀਂ ਆਪਣਾ ਸੀ ਹਾਂਜੀ ਉਹਨੇ ਮੈਨੂੰ ਕਹਿੰਦਾ ਸੀ ਵੀ ਮੈਂ ਤੁਸੀਂ ਆ ਜਾਓ ਤੁਹਾਡੇ ਟੈਸਟ ਟੁਸਟ ਕਰਨੇ ਆ ਨਹੀਂ ਤੇ ਆਪਣੇ ਤੋਂ ਉੱਥੇ ਜਿਵੇਂ ਇੰਡੀਆ ਵਿੱਚ ਕੋਈ ਨਹੀਂ ਕਰਾਉਂਦਾ ਦੇਸ਼ ਵਿੱਚ ਵੀ ਐਵੇਂ ਹੀ ਹੈ ਜੇ ਤੁਹਾਨੂੰ ਕੋਈ ਤਕਲੀਫ ਹੁੰਦੀ ਫਿਰ ਤੁਸੀਂ ਜਾਂਦੇ ਨਹੀਂ ਜਾਂਦੇ ਤੇ ਫਿਰ ਉਹਨੇ ਮੇਰੇ ਟੈਸਟ ਵਗੈਰਾ ਕੀਤੇ ਸੀਗੇ ਤੇ ਉਦੋਂ ਮੈਨੂੰ ਕਹਿੰਦਾ ਸੀਗਾ ਬੇਟੀ ਹੁਣ ਤੂੰ ਦੀ ਗੱਲ ਇਹ ਜਦੋਂ ਮੈਨੂੰ ਉਹਨੇ ਕਿਹਾ ਸੀ ਵੀ ਤੁਹਾਡੀ ਥੋੜੀ ਜਿਹੀ ਜਿਹੜੀ ਹੈਗੀ ਹੈ ਨਾ ਬਲੱਡ ਸ਼ੂਗਰ ਬਾਰਡਰ ਤੇ ਆ ਅੱਛਾ 6 ਤੇ ਸੀ ਹਾਂਜੀ ਤੇ ਉਹਦੇ ਦੱਸਣ ਨਾਲ ਇਹਨਾਂ ਮੈਨੂੰ ਫਾਇਦਾ ਹੋਇਆ ਵੀ ਮੈਂ ਉਸ ਤੋਂ ਬਾਅਦ 82 ਦਾ ਆ ਕੇ ਇੱਥੇ ਆ ਕੇ ਵੀ ਤਕਰੀਬਨ 20 ਸਾਲ ਤੱਕ ਪਰਹੇਜ਼ ਕਰਕੇ ਐਕਸਰਸਾਈਜ਼ ਕਰਕੇ ਉਹ ਬਾਰਡਰ ਤੇ ਰੱਖੀ ਹੈ good for you uncle love ਤੇ ਫਿਰ ਤੁਸੀਂ ਮਲੇਸ਼ੀਆ ਨੂੰ ਕਦੇ ਵਾਪਸ ਵੀ ਗਏ? ਨਹੀਂ ਉਦੋਂ ਬਾਅਦ ਮੈਂ ਨਹੀਂ ਜਾ ਸਕਿਆ ਕਿਉਂਕਿ ਇੱਥੇ ਮੈਂ ਇੱਥੇ ਡਿਊਟੀ ਨਹੀਂ ਕਰਦਾ ਵੱਧ ਤੋਂ ਵੱਧ ਇੰਡੀਆ ਜਾਂਦਾ ਨਾ ਥੋੜਾ ਜਿਹਾ ਕਿਤੇ ਹੋਰ ਤੁਸੀਂ ਇੰਡੀਆ ਨੂੰ ਬਹੁਤ ਚਾਹੁੰਦੇ ਹੋ ਜਿਵੇਂ ਤੁਸੀਂ ਇੰਡੀਆ ਨੂੰ ਵਾਪਸ ਕਿੰਨੇ ਕੁ ਸਾਲ ਤੋਂ ਬਾਅਦ ਜਾਂਦੇ ਹੋ? ਜੰਮੇ ਪਲੇ ਵਧੇ ਹਨ ਵੱਡੇ ਹੋਏ ਉੱਥੇ ਸਰਵਿਸ ਵੀ ਕੀਤੀ ਹਰੇਕ ਸਾਲ ਜਾਂਦੇ ਆ ਨਹੀਂ ਹੁਣ ਨਹੀਂ No. ਅਲੱਗ ਸਾਲ ਨਹੀਂ 2 ਸਾਲ ਬਾਅਦ ਅੱਛਾ ਅੱਛਾ ਇੱਕ ਸਾਲ ਜਾਣਾ ਵੀ ਔਖਾ ਇੰਨੀ ਹਾਂਜੀ। ਫਾਈਨੈਂਸ਼ੀਅਲ ਤੌਰ ਤੇ ਵੀ ਖਰਚਾ ਵੀ ਹੁੰਦਾ true ਕਿਉਂਕਿ ਜਦੋਂ ਤੁਸੀਂ ਇਹ ਕੰਮ ਕਰਦੇ ਇੱਕ ਤਾਂ ਤੁਹਾਡਾ ਕੰਮ ਬੰਦ ਹੋ ਜਾਂਦਾ ਇੱਥੋਂ ਪੈਸੇ ਨਹੀਂ ਮਿਲਣੇ Yeah. ਉੱਥੇ ਜਾ ਕੇ ਖਰਚਾ ਸ਼ੁਰੂ ਹੋ ਜਾਂਦਾ ਹਾਂਜੀ ਜਦੋਂ ਤੁਹਾਡੇ ਕੋਲ ਉੱਥੇ ਬਹੁਤੀ ਪ੍ਰਾਪਰਟੀ ਹੋਵੇ ਕਿ ਉੱਥੇ ਖਰਚਾ ਤੁਸੀਂ ਉੱਥੋਂ ਜਾ ਕੇ ਕਰ ਲੈਣਾ ਫਿਰ ਨਹੀਂ ਕੋਈ ਫਰਕ ਹੁੰਦਾ ਤੇ ਜੇ ਤੁਸੀਂ ਇੱਥੋਂ ਜਾ ਕੇ ਖਰਚਣੇ ਆ ਤੇ ਫਿਰ ਬਹੁਤਾ ਨਹੀਂ ਕਰ we can ask uncle if he has any questions so he just share ਸੋ ਅੰਕਲ ਜੀ ਤੁਸੀਂ ਮੈਨੂੰ ਹੋਰ ਕੁਝ ਦੱਸਣਾ ਚਾਹੁੰਦੇ ਹੋ ਜਿਵੇਂ ਕੁਝ ਬੋਲ ਕੇ ਪੁੱਛਣ ਨੂੰ? ਜੇ ਤੁਹਾਡੀ ਲਾਈਫ ਬਾਰੇ ਜੇ ਕੋਈ ਖਾਸ ਕਹਾਣੀ ਹੈਗੀ ਹੈ ਐਨੀਥਿੰਗ ਯੂ ਵਾਂਟ ਟੂ ਸ਼ੇਅਰ ਖਾਸ ਨਹੀਂ ਤੁਸੀਂ ਰੇਸਿਜ਼ਮ ਬਾਰੇ ਮੈਂ ਪੁੱਛਿਆ ਸੀ ਇੱਕ ਵਾਰੀ ਇੱਥੇ ਖਾਇਆ ਸੀਗਾ ਸ਼ਾਮ ਦੀ ਦਾ ਟਾਈਮ ਸੀ ਆਮ ਤੌਰ ਤੇ ਇਹ ਜਦੋਂ ਕੋਈ ਵੀ ਬੰਦਾ ਆਵੇ ਖਾਸ ਕਰਕੇ ਦੂਜੀ ਕੁੰਡੀ ਤੇ ਉਹਨੂੰ ਸਭ ਜ਼ਿਆਦਾ ਮਿਲਣ ਦੀ ਕੋਸ਼ਿਸ਼ ਕਰੀਦੀ ਵੀ ਸ਼ਾਇਦ ਇਹਨੂੰ ਕਿਸੇ ਘਰ ਨੂੰ ਕੁਛ ਨਹੀਂ ਜਾਣੇ ਲੰਗਰ ਛਕਣਾ ਕੀ ਕਰਨਾ ਕੀ ਨਹੀਂ ਇੱਕ ਵਾਰੀ ਸ਼ਾਮ ਨੂੰ ਮੈਂ ਵਾਕ ਕਰਦਾ ਸੀ ਮੇਰੇ ਇੱਥੇ ਹੁੰਦਾ ਸਿਸਟਰ ਹੁੰਦਾ ਸੀ ਕਿ ਮੈਂ ਵਾਕ ਜ਼ਰੂਰ ਕਰਦਾ ਸੀ ਕੋਲ ਜਾਂਦੀ ਸੀ ਕਿਉਂਕਿ ਉਹ ਬਹੁਤ ਖੁੱਲੀ ਥਾਂ ਹੈਗੀ ਹਾਂਜੀ ਤੇ ਸ਼ਾਮ ਨੂੰ ਜਦੋਂ ਮੈਂ ਗੇਟ ਦੇ ਕੋਲ ਗਿਆ ਤੇ ਇੱਕ ਬੰਦਾ ਬਾਹਰੋਂ ਆਇਆ ਸੀਗਾ ਮੁੰਡਾ ਜੰਗ ਉਹਨੇ ਮੈਂ ਤਾਂ ਉਹਦੇ ਨੇੜੇ ਹੋਇਆ ਕਿ ਸ਼ਾਇਦ ਮੇਰੇ ਕੋਲ ਇਹ ਕੁਝ ਚਾਹੀਦੀ ਨਹੀਂ ਜਾਣੇ ਮੈਨੂੰ ਕੀ ਕਰਦਾ ਪੁੱਛਣਾ ਉਹ ਚਾਕੂ ਕੱਢ ਲਿਆ ਉਹਨੇ ਕੱਢ ਕੇ ਮੈਨੂੰ ਕਹਿੰਦਾ ਵੀ ਦੇ ਦੇ ਮੈਨੂੰ ਜੋ ਤੇਰੇ ਕੋਲ ਹੈਗਾ ਮੈਂ ਫਿਰ ਤੋਂ ਥੋੜਾ ਜਿਹਾ ਪਿੱਛੇ ਨੂੰ ਆਉਣ ਦੀ ਕੋਸ਼ਿਸ਼ ਕੀਤੀ ਹੈ ਨਾ ਉਹ ਮੇਰੇ ਪਿੱਛੇ ਦੌੜਿਆ ਜੀ ਫਿਰ ਜਦੋਂ ਥੋੜਾ ਜਿਹਾ ਅੱਗੇ ਆਇਆ ਉਹਨੂੰ ਸ਼ਾਇਦ ਇੱਧਰੋਂ ਕਾਰਾਂ ਜਾਂਦੇ ਆਉਂਦੀਆਂ ਵੇਖੀ ਉਹਨੇ ਮੱਥਾ ਟੇਕ ਕੇ ਆਏ ਸੀ ਬੰਦੇ ਤੇ ਫਿਰ ਉਹ ਮੈਨੂੰ ਭੱਜ ਗਿਆ ਤੇ ਮੈਂ ਫੋਨ ਕੀਤਾ ਸੀ ਪੁਲਿਸ ਨੂੰ ਆਈ ਸਭ ਕੁਝ ਉਸ ਤੋਂ ਬਾਅਦ ਕੇਸ ਵੀ ਚੱਲਿਆ ਮੁੰਡਾ ਫੜਿਆ ਗਿਆ ਇੱਥੇ ਫੜਿਆ ਵੀ ਗਿਆ ਦੇਖੋ ਨਾ ਅੱਗੇ ਜਾ ਕੇ ਕਿਸੇ ਦੇ ਉਹਨੇ ਮਾਰਿਆ ਵੀ ਚਾਕੂ ਮੈਂ ਪੁਲਿਸ ਜਾ ਕੇ ਉਦੋਂ ਫੜਿਆ ਗਿਆ ਮੈਨੂੰ ਪੁਲਿਸ ਨੇ ਬਾਅਦ ਕੋਲ ਦੱਸਿਆ ਫਿਰ ਉਹ ਕੇਸ ਚੱਲਿਆ ਸੀ ਮੈਨੂੰ ਸੱਦਿਆ ਵੀ ਫਿਰ ਉਹ ਮੰਨ ਗਏ ਸੀ ਆਪਣੇ ਉਹਨੂੰ ਗਿਲਟੀ ਸੋ ਅੰਕਲ ਜੀ ਤੁਸੀਂ ਉਹ ਪ੍ਰੀਸਟ ਬਾਰੇ ਦੱਸਦੇ ਸੀ ਉਹ ਤੁਹਾਨੂੰ ਅੰਗਰੇਜ਼ੀ ਸਿਖਾਉਂਦਾ ਸੀ ਤੁਸੀਂ ਉਹਨੂੰ ਪੰਜਾਬੀ ਸਿਖਾਉਂਦੇ ਸੀ ਆਏ ਤਰੀਕੇ ਨਾਲ ਤੁਸੀਂ ਸਿੱਖ ਗਏ ਅੰਗਰੇਜ਼ੀ ਇਦਾਂ ਹੀ ਸਿੱਖੇ ਤੁਸੀਂ ਪਹਿਲਾਂ ਤੋਂ ਹੀ ਜਾਣਦੇ ਸੀ ਵੈਸੇ ਕਿ ਪੜ੍ਹੇ ਲਿਖੇ ਉੱਥੇ ਵੀ ਤਾਂ ਪੜ੍ਹੀ ਸੀ ਓਕੇ ਪਰ ਇੱਥੇ ਵੀ ਫੇਰ ਵੀ ਉਹਨੇ ਤੁਹਾਨੂੰ ਸਿਖਾਇਆ ਤੁਸੀਂ ਉਹਨੂੰ ਪੰਜਾਬੀ ਸਿਖਾਇਆ ਇੱਥੇ ਥੋੜਾ ਜਿਹਾ ਤੁਹਾਡਾ ਬੋਲਣ ਦਾ ਸਟਾਈਲ ਬਦਲ ਜਾਂਦਾ ਵੈਸੇ ਤਾਂ ਪੜ੍ਹੀ ਤਾਂ ਉੱਥੇ ਵੀ ਸੀ ਤੇ ਉਹ ਭਾਈ ਹਜੇ ਤੁਸੀਂ ਜਾਣਦੇ ਹੋ ਉਹ ਤਾਂ ਮੈਂ ਆਪਣਾ ਚਲਾ ਗਿਆ ਸੀ ਅਮਰੀਕਾ ਓਕੇ ਉਹਦੇ ਬੱਚੇ ਨੇ ਉਹਦੀ ਲੜਕੀ ਤੇ ਉਹ ਆਪ ਮੇਰੇ ਕੋਲ ਇੰਡੀਆ ਵੀ ਗਿਆ ਸੀ ਮੇਰੇ ਘਰ ਮੇਰੇ ਪਿੰਡ ਜਾ ਕੇ ਆਇਆ ਸੀ
ਤੇ ਹੁਣ ਇਨ ਟੱਚ ਨਹੀਂ ਰਹੇ ਤੁਸੀਂ, ਉਹ ਚਲ ਗਏ ਅਮਰੀਕਾ। ਹੁਣ ਇਦਾਂ ਹੀ ਆ, ਵੈਸੇ ਤੇ ਉਹ ਆਪਣਾ ਕਾਰਡਬੋਰਡ ਤੇ ਹੁਣ ਵੀ ਨਿਊ ਈਅਰ ਤੇ ਭੇਜਦੇ ਹੀ ਆ। ਹਾਂਜੀ ਹਾਂਜੀ ਠੀਕ ਅੰਕਲ ਜੀ, ਆਈ ਥਿੰਕ ਦੈਟਸ ਇਟ। ਉਹਦਾ ਬਹੁਤ ਜ਼ਿਆਦਾ ਮਿਲਾਪ ਸੀ ਸਾਡਾ। That's really ਹੋਰ ਗੱਲ nice. ਪੁੱਛ ਲਓ, ਮੈਨੂੰ ਤਾਂ ਕੋਈ ਪਤਾ ਅੰਕਲ ਤੁਹਾਡੇ ਕੋਲ ਫੋਟੋਆਂ ਹੈਗੇ ਆ? ਨਹੀਂ, ਫੋਟੋ ਬਾਰੇ ਉਹਨੂੰ ਕਿਹਾ ਸੀ, ਐਕਚੁਅਲੀ ਹੁਣ ਮੇਰੇ ਕੋਲ ਹੈ ਨਹੀਂ ਸੀ। ਹੈ ਹੀ ਨਹੀਂ, ਪਰ ਮਤਲਬ ਹੈਗੇ ਹੁਣ। ਆਮ ਗੋਇੰ ਟੂ ਸਟਾਪ ਰਿਕਾਰਡਿੰਗ। ਉਹ ਫੋਟੋ ਦੇਖੋ, ਉਹਦੇ ਵਿੱਚ ਮੇਰੀ ਫੋਟੋ ਹੈਗੀ ਆ ਸਾਰਿਆਂ ਦੀ।